एक गल बहुत दुखदाई साडे सामने आई है कि CMD नूं कोई चिंता नहीं, बीबियां अंदर बैठियां ने उन्हूं कोई चिंता नहीं इस गल की, और इस गल तो बिल्कुल वह बंदा ये कह रहा है कि बैठिया तो बैठिया रहना, लेकिन मैं गल नहीं करनी। तो असी आपकी गैरत आपकी इंसानियत के नाते असी यह फैसला लिया कि असी उन्हां बीबियां नूं छड्डांगे, साडियां धीआं ने कोई हैंडीकैप्ट ने दो वह भी छड्डांगे, लेकिन ये जरूर है नाल कि असी हुणे तो मरण वर्त शुरू करन लगे हाँ। किसान लीडर्स नालों हम जाके जे उन्होंने नाल आए ने बाकी किसान भरा उन्होंने डिस्कस करते फिर फैसला देंगे तुम दस दें सर जो अंदर है कोई हल हुआ है उनका बाहर आने का कोशिश की जा रही है अस तो परेशान हुए पे चार बजे इन्हों की मिन्नत कर करके थक गए साड़ी सेहत भी मेरी ठीक नहीं सी एंबूलेंस में बुलाया एंबूलेंस में उन्होंने आन दिता इस टाइम मेरा BP बहुत ज़्यादा है। गैर राजनीतिक संयुक्त किसान मोर्चे वालों पावरकॉम के पटियाला स्थित दफ्तर के सामने धरना लाया गया। यह धरना विभाग के अधिकारियों के अड़गियल वतीरे तो बाद मरण वर्त विच तब्दील हो गया। देर रात किसान मोर्चे के आगू जगजीत सिंह डल्लेवाल ने मंगा ना मने जाते मरण वर्ते बैठने का ऐलान करता। तड़क सवेर सार इन्होंने तीन होर साथी मरण वर्ते बैठ गए जिन्हों सुखदेव सिंह भोजराज कुलविंदर सिंह पंजोला तरसेम सिंह आदम मरण वर्ते बैठे हुए हैं। किसानों का कहना कि जेकर मंगा नूं लागू ना किया गया तो उस सारे किसान मरण वर्ते बैठ असी थोड़ी जी हजे पहली तो गल है तो प्रशासन की जी गलबात लग रही है जी वो प्रशासन बेचारे की कोशिश हमेशा ये होंगी है कि भी जेड़े बंदे रोके हुए ने उन्होंने बाहर जान दिता जाए। असं भी सोचते हैं कि जड़िया धियां ने उन्होंने किसी तरीके दे नाल मतलब हो जाए मसला, लेकिन एक गल बहुत दुखदाई साडे सामने आई है कि CMD नूं कोई चिंता नहीं, बीबियां अंदर बैठिया ने उन्हूं कोई चिंता नहीं इस गल की, और इस गल तो बिल्कुल वह बंदा ये कह रहा है कि बैठिया तो बैठिया रहना, लेकिन मैं गल नहीं करनी। तो असी आपकी गैरत आपकी इंसानियत के नाते असी यह फैसला लिया कि असी उन्हां बीबियां नूं छड्डांगे, साडियां धीआं ने कोई हैंडीकैप्ट ने दो वह भी छड्डांगे, लेकिन ये जरूर है नाल कि असी हुणे तो मरण वर्त शुरू करन लगे हाँ। जदों हुण साडी CMD नूं उस दे नाल मीटिंग करना भी साडी कोई मंग नहीं है, साडी कोई शर्त नहीं भी CMD साडे नाल मीटिंग करे, जिन्हों लोड़ लगी साडे नाल उदों मीटिंग कर लवे, और इस तो बाद साडे ये एक्शन तो बाद अगर पंजाब दे विच किसी भी तरह का कोई हालात नूं कुछ हुंदा है उहदे जिम्मेवार CMD होएगा और पंजाब गवर्नमेंट होएगी। सारे कर्मचारी जिहड़े अंदर है उन्हां नूं सारे नूं छड्डोगे कुछ क नहीं, साडी हजे असीं आपस विच मीटिंग करांगे, साडी सहमति जिहड़ी होई है उह इस गल ते होई है कि असीं लड़कियां नूं छड्डांगे जी और दूजा नूं छड्डांगे। दो हैंडीकैप्ट तुसीं शुरू करन जा रहे हो ਉਹ ਕਿਸ ਤਰ੍ਹਾਂ ਸੰਭਵ ਹੋਏਗਾ ਕਿ ਕਿੰਨੇ ਲੋਕ ਬੈਠਣਗੇ, ਕੋਈ ਲੜੀਵਾਰ ਬਣਾਈ ਜਾਏਗੀ? ਨਹੀਂ ਕੋਈ ਲੜੀਵਾਰ ਨਹੀਂ, ਮਰਨ ਵਰਤ ਦਾ ਮਤਲਬ ਲੜੀਵਾਰ ਨਹੀਂ ਹੁੰਦਾ ਹੁੰਦਾ ਮਰਨ ਵਰਤ ਦਾ ਮਰਨ ਮਤਲਬ ਹੁੰਦਾ ਹੈ ਮਰਨ ਵਰਤ ਜੀ, ਅਸੀਂ ਮਰਨ ਵਰਤ ਤੇ ਬੈਠਣਾ ਹੈ ਤੇ ਇਹਦਾ ਮਤਲਬ ਮਰਨਾ ਹੈ, ਸਰਕਾਰ ਦੇ ਸਿਰ ਚੜ ਕੇ ਮਰਨਾ ਹੈ, ਸਰਕਾਰ ਦੀਆਂ ਇਹਨਾਂ ਨੀਤੀਆਂ ਤੋਂ ਦੁਖੀ ਹੋ ਕੇ ਮਰਨਾ ਹੈ, ਔਰ ਉਹਦੇ ਤੇ ਸਾਡਾ ਫੈਸਲਾ ਲੈ ਕੇ ਅਸੀਂ ਬੈਠਣ ਲੱਗੇ ਹਾਂ ਕਿ ਜਿਹੜਾ ਅੱਗੇ ਮੰਗ ਸੀ ਸਾਡੀ ਕਿ ਸਾਡੇ ਨਾਲ CMD ਆ ਕੇ ਗੱਲ ਕਰੇ ਜੀ, ਸਾਡੇ ਨਾਲ ਮੀਟਿੰਗ ਦੇਵੇ, ਲੇਕਿਨ CMD ਨੇ ਜਿਸ ਤਰੀਕੇ ਦੇ ਨਾਲ ਅੱਜ ਸਵੇਰ ਤੋਂ ਲੈ ਕੇ ਜਿਹੜਾ ਵਰਤਾਰਾ ਰਿਹਾ ਉਹ ਬਹੁਤ ਨਿੰਦਣਯੋਗ ਅਤੇ ਘਟੀਆ ਰਿਹਾ ਔਰ ਗੈਰ ਜ਼ਿੰਮੇਵਾਰਾਨਾ ਰਿਹਾ। ਲੜਕੀਆਂ ਅੰਦਰ ਬੈਠੀਆਂ ਨੇ, ਰਤੀ ਭਰਦੀ ਉਸ ਬੰਦੇ ਨੂੰ ਮਤਲਬ ਇਹਨਾਂ ਨੂੰ ਕਢਾਉਣ ਦੀ ਕੋਈ ਚਿੰਤਾ ਨਹੀਂ, ਕੋਈ ਟੈਨਸ਼ਨ ਨਹੀਂ, ਗੱਲਬਾਤ ਤੱਕ ਕਰਨੀ ਵੀ ਵਾਜਬ ਨਹੀਂ ਸਮਝੀ ਅਧਿਕਾਰੀਆਂ ਨਾਲ। ਪਰ ਅਸੀਂ ਮਹਿਸੂਸ ਕਰਦੇ ਹਾਂ ਅਸੀਂ ਪੰਜਾਬੀ ਲੋਕ ਹਾਂ, ਅਸੀਂ ਜਿੰਨਾ ਕੁ ਟਾਈਮ ਉਹ ਬੀਬੀਆਂ ਬੈਠੀਆਂ ਸਾਨੂੰ ਉਹਦਾ ਉਹ ਵੀ ਮਤਲਬ ਮਹਿਸੂਸ ਹੁੰਦਾ ਹੈ ਕਿ ਉਹਨਾਂ ਨੂੰ ਰੋਕ ਕੇ ਬੈਠਣਾ ਮਨ ਰੋਂਦਾ ਹੈ ਇਸ ਗੱਲ ਨੂੰ ਲੈ ਕੇ ਕਿ ਧੀਆਂ ਬੈਠੀਆਂ ਨੇ ਸਾਡੀਆਂ, ਲੇਕਿਨ ਇਹਨਾਂ ਦੀ ਕੋਈ ਪਰਵਾਹ ਨਹੀਂ ਇਹਨਾਂ ਨੂੰ ਕੀਤੀ ਇਹਨਾਂ ਨੇ, ਅਸੀਂ ਆਪਦੀ ਇਹ ਜ਼ਿੰਮੇਵਾਰੀ ਸਮਝ ਕੇ ਉਹ ਲੜਕੀਆਂ ਅਸੀਂ ਪਰੇਸ਼ਾਨ ਹੋਏ ਪਏ ਹਾਂ ਸਰ, ਚਾਰ ਵਜੇ ਇਹਨਾਂ ਦੀਆਂ ਮਿੰਨਤਾਂ ਕਰ ਕਰਕੇ ਥੱਕ ਗਏ ਸੀ, ਸਾਡੀ ਸਿਹਤ ਵੀ ਮੇਰੀ ਠੀਕ ਨਹੀਂ ਸੀ ਐਂਬੂਲੈਂਸ ਨੂੰ ਬੁਲਾਇਆ ਐਂਬੂਲੈਂਸ ਨੂੰ ਇਹਨਾਂ ਨੇ ਆਣ ਦਿੱਤਾ ਇਸ ਟਾਈਮ ਮੇਰਾ BP ਬਹੁਤ ਜ਼ਿਆਦਾ ਹੈਗਾ।
ਲੰਬਾ ਸਮਾਂ ਹੋ ਗਿਆ ਤੁਹਾਨੂੰ ਅੰਦਰ ਉਹ ਸਵੇਰ ਦੇ ਅਸੀਂ ਸਰ 7 ਵਜੇ ਤੋਂ ਆਫਿਸ ਆਏ ਪਏ ਹੈਗੇ ਥੋੜਾ ਜਿਹਾ ਸਾਡਾ ਕੰਮ ਜ਼ਿਆਦਾ ਸੀਗਾ ਉਸ ਕਰਕੇ ਅਸੀਂ ਅੰਦਰ ਫਸ ਗਏ ਉਹਨਾਂ ਨੇ ਇੰਨੀਆਂ ਮਿੰਤਾ ਕੀਤੀਆਂ ਸੀ ਵੀ ਸਾਨੂੰ ਤੁਸੀਂ ਜਾਨ ਲੈਣ ਦਿਓ ਵੀ ਸਾਨੂੰ ਅੰਦਰ ਰੱਖ ਕੇ ਤਾਂ ਤੁਹਾਡਾ ਕੁਛ ਨਹੀਂ ਬਣਨਾ ਹੈਗਾ ਅਸੀਂ ਸਿਰਫ 10 ਲੇਡੀ ਸੀ ਕੁਝ ਬੈਂਕ ਵਾਲੀਆਂ ਲੇਡੀ ਸਾਡੇ ਨਾਲ ਸੀ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਫੇਰ ਭੈਣਾਂ ਤੇ ਦਰਸਕਾ ਕੇ ਉਹਨਾਂ ਨੂੰ ਆਉਣ ਦੀ ਇਜਾਜ਼ਤ ਦੇ ਰਹੇ ਲੇਕਿਨ ਮਹਿਕਮੇ ਦੇ CMD ਨਾ ਤੁਹਾਨੂੰ ਮਿਲੇ ਨੇ ਨਾ ਵਰਕਰਾਂ ਨੂੰ ਆ ਕੇ ਮਿਲੇ ਸਿੱਖਣੀ ਸੱਚਾਈ ਹੈ ਨਹੀਂ ਸਾਡੇ ਤਾਂ ਸਾਰੇ ਡਿਪਟੀ ਸਾਹਿਬ ਨੇ CO ਸਾਹਿਬ ਨੇ ਸਾਰਿਆਂ ਨੇ ਸਾਡਾ ਹਾਲ ਪੁੱਛਿਆ ਸਾਰਿਆਂ ਨੇ ਉਹਨਾਂ ਨੇ ਉੱਪਰ ਦਾ ਕੋਸ਼ਿਸ਼ ਕੀਤੀ ਹੈਗੀ ਹੈ ਜੀ ਬੜਾ ਲੰਬਾ ਸਮਾਂ ਡਾਕਟਰ ਫਨਾਸ ਨੇ ਵੀ ਸਾਡੇ ਉਹ ਮੈਡਮ ਦੇ ਨਾਲ ਗੱਲ ਕੀਤੀ ਹੈ ਜੀ ਮੈਂ ਜੀ ਸਵੇਰੇ 7 ਵਜੇ ਤੁਸੀਂ ਡਿਊਟੀ ਔਨ ਕੀਤੀ ਸੀ ਜੀ ਤੇ ਹੁਣ ਰਾਤ ਦੇ 11 ਵਜ ਚੁੱਕੇ ਹੈਗੇ ਨੇ ਤਾਂ ਉਸ ਤੋਂ ਬਾਅਦ ਖਾਣਾ ਪੀਣਾ ਵਗੈਰਾ ਨਾ ਸਾਨੂੰ ਕੋਈ ਖਾਣਾ ਪੀਣਾ ਨਹੀਂ ਮਿਲਿਆ ਕੁਝ ਨਹੀਂ ਸੀ ਸਾਡੇ ਕੋਲ ਕਹਿੰਦੇ ਸੀ ਲੰਚ ਵੀ ਲੰਚ ਘਰ ਜਾ ਕੇ ਕਰਦੇ ਸੀ 2 ਵਜੇ ਤੋਂ ਬਾਅਦ ਆਹ ਸਾਡੇ ਸਾਧ ਨੇ ਇਹ ਸਾਧ ਨੇ ਇਹਨਾਂ ਨੇ ਸਵੇਰੇ ਬ੍ਰੇਕਫਾਸਟ ਵੀ ਨਹੀਂ ਕੀਤਾ ਹੋਇਆ ਸੀ ਸਰ ਤਾਂ ਕੀ ਗੱਲਬਾਤ ਕੋਈ ਹੈਗੀ ਹੈ ਗੱਲਬਾਤ ਕੀਤੀ ਹੈ ਕਿਸਾਨ ਲੀਡਰਸ ਨਾਲ ਉਹ ਹੁਣ ਜਾ ਕੇ ਆਪਣੇ ਜਿਹੜੇ ਉਹਨਾਂ ਦੇ ਨਾਲ ਆਏ ਨੇ ਬਾਕੀ ਕਿਸਾਨ ਭਰਾ ਉਹਨਾਂ ਨਾਲ ਡਿਸਕਸ ਕਰਦੇ ਫਿਰ ਕੋਈ ਫੈਸਲਾ ਦਿੰਦੇ ਆ ਫਿਰ ਤੁਹਾਨੂੰ ਦੱਸਦੇ ਆ ਸਰ ਜੋ ਅੰਦਰ ਹੈ ਕੋਈ ਹੱਲ ਹੋਇਆ ਹੈ ਉਹਨਾਂ ਦਾ ਬਾਹਰ ਆਉਣ ਦਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸੂਬਾ ਸਹੀ ਕਰਮਚਾਰੀ ਜੋ ਅੰਦਰ ਆਏ ਹੋਏ ਤੇ ਕੋਈ ਸਾਰਾ ਮਸਲਾ ਉਹੀ ਡਿਸਕਸ ਕਰ ਰਹੇ ਆ ਤੇ ਕਿਸਾਨ ਲੀਡਰਸ ਜਾ ਰਹੇ ਆਪਣੇ ਜੋ ਕਰਮਚਾਰੀ ਅੰਦਰ ਤੇ ਕਿ ਖਾਣਾ ਵਾਣਾ ਉਹਨਕੇ ਪਾਸ ਪਹੁੰਚਾ ਹੈ ਜੀ ਸੂਬਾ ਸੇ ਕਿਉਂਕਿ ਅੰਦਰ ਬੈਠੇ ਡਿਊਟੀ ਪਰਸਨ ਨੇ ਹੋ ਰਿਹਾ ਸਾਰਾ ਪੁਸ਼ਟੀ ਹੋਈ ਵੀ ਕਿੰਨੇ ਕਰਮਚਾਰੀ ਅੰਦਰ ਹੈਗੇ ਨੇ ਉਹ ਦੱਸਦੇ ਆ ਸਾਰੀ ਡਿਟੇਲ ਤੁਹਾਨੂੰ ਹੁਣੇ ਸਿਰਫ 10 ਮਿੰਟ ਚ ਤੁਹਾਨੂੰ ਸਾਰਾ ਦੱਸ